नमस्कार, चमकदे सितारे प्रोग्राम तुहाडा स्वागत है। मैं हाँ दविंदर वर्मा। डेट ऑफ बर्थ ते टाइम तुरंत तुहाडी समस्या दा हल। जदों किसी दी फोन कॉल लगदी टीवी दी वॉल्यूम घट रखनी। हैलो हैलो, राम राम पंडित जी। हाँ जी, राम राम जी। डेट ऑफ टाइम दसो भी जी। टाइम है पंडित जी 3/11/1982। जन्म का टाइम 3:15 सवेर का जी। हाँ जी, की पूछना चाहते हो भरा जी? बस एक घर च मुंडा थोड़ा जिहा तेज सुभाव दा ते घर सैट नहीं हो रहा। केड़ी जगह तो बोलते हो? पानीपत तो जी। वीरवार तो वीरवार छोलिया दाल धार्मिक स्थान ते दान देनी। ठीक है जी। कणक ते गुड़ हर महीने जल प्रवाह एतवार नूं करनी। हर महीने कणक ते गुड़ जल प्रवाह एतवार नूं। हां जी, गुड़ दी एक डली हो जाए, कणक किलो 2 किलो हो जाए जी, ते एक बच्चा सूर्य नूं जल दिया करे। ठीक है जी। 7/20 तांबे दे जमीन च दबने, सवेरे ब्रश करन तों बाद मुंह नूं मिठा लगाना। ठीक है जी। ਇਹ ਨਾ ਬੱਚਾ ਤੁਹਾਡਾ ਨਾ, ਪਹਿਲੀ ਗੱਲ ਤਾਂ ਇਹ ਹੈ ਵੀ ਇਹ ਕਿਸੇ ਦੇ ਲਿਹਾਜ਼ ਨਹੀਂ ਕਰਦਾ, ਬਿਲਕੁਲ ਨਹੀਂ ਕਰਦਾ ਪੰਡਿਤ ਜੀ। ਦੂਜੇ ਨੰਬਰ ਤੇ ਇਹਨੂੰ ਕੋਈ ਪਰਵਾਹ ਨਹੀਂ ਵੱਡੇ ਛੋਟੇ ਦੀ ਨਾ, ਕੋਈ ਤਮੀਜ਼ ਨਹੀਂ। ਤੀਸਰੇ ਨੰਬਰ ਤੇ ਜਿੰਨਾ ਮਰਜ਼ੀ ਵੱਡਾ ਨੁਕਸਾਨ ਹੋ ਜਾਏ ਇਹਨੇ ਆਪਦੀ ਜਿੱਦ ਨਹੀਂ ਛੱਡਣੀ। ਹਾਂ ਬਿਲਕੁਲ ਸਹੀ ਗੱਲ ਹੈ ਜੀ। ਉਸ ਤੋਂ ਬਾਅਦ ਇਹ ਕਈ ਵਾਰੀ ਚਲੋ ਇਹ ਵੀ ਗੱਲਾਂ ਜਾਇਜ਼ ਕਰ ਲਈਆਂ, ਕੋਈ ਗੱਲ ਨਹੀਂ। ਸਭ ਤੋਂ ਵੱਡੀ ਆਦਤ ਇਹ ਹੁੰਦੀ ਹੈ ਵੀ ਕਿਸੇ ਨੂੰ ਕੁਛ ਸਮਝਣਾ ਤੇ ਝੂਠ ਵੀ ਬੋਲਣਾ। ਹਾਂ ਬਸ ਇਹ ਦੀ ਗੰਦੀ ਆਦਤ ਹੈ। ਠੀਕ ਹੈ ਜੀ, ਕਈ ਆਦਤਾਂ ਹੈਗੀਆਂ, ਪਹਿਲੇ ਤੁਸੀਂ ਇਹ ਅਪਾਏ ਕਰੋ, ਉਸ ਤੋਂ ਬਾਅਦ ਤੁਹਾਡਾ ਜਦੋਂ ਜੀ ਕਰੇ ਇੱਕ ਵਾਰੀ ਮੈਨੂੰ ਮਿਲਣਾ ਜ਼ਰੂਰ ਹੈ, ਕਿਉਂਕਿ ਇੰਨੀ ਤਾਂ ਬੱਚਾ ਤੁਹਾਨੂੰ ਬਹੁਤ ਖਰਾਬ ਕਰੂਗਾ ਇਹ ਬੱਚਾ। ਹਾਂਜੀ ਹਾਂਜੀ। ਤੇ ਇਹਦੀਆਂ ਸ਼ਾਦੀਆਂ ਦੇ 2 ਯੋਗ ਬੰਦੇ ਜੀ, ਵਿਆਹ ਤੇ ਪਹਿਲੇ ਤਾਂ ਹੋ ਚੁੱਕਿਆ। ਮੈਂ ਕੀ ਕਹਿਤਾ? ਹਾਂਜੀ ਮੈਂ ਬੋਲਿਆ, ਜੋ ਪਹਿਲੇ ਸੋਚੋ। ਮੈਂ ਕਿਹਾ 2 ਸ਼ਾਦੀਆਂ ਦੇ ਯੋਗ ਬੰਦੇ ਹੈ। ਹਾਂਜੀ, ਇਹਦੀ ਉਸੇ ਨਾਲ ਹੀ ਸ਼ਾਦੀ ਦੁਬਾਰਾ ਕਰਾ ਦਿਓ। ਅੱਛਾ ਜੀ। ਦੇਖੋ ਤੁਸੀਂ ਆਮ ਲੋਕ ਦੇਖਦੇ ਹੋ, ਕਈਆਂ ਦੀ ਸ਼ਾਦੀ ਤੋਂ 10 ਸਾਲ ਬਾਅਦ ਤਲਾਕ ਹੋ ਜਾਂਦਾ ਹੈ। ਹਾਂਜੀ, ਕਈਆਂ ਦਾ 5 ਸਾਲ ਬਾਅਦ ਹੁੰਦਾ। ਇਹ ਤਾਂ ਹੈ ਨੀ ਵੀ ਜੇ ਅਸੀਂ ਕਹਿਤਾ ਤੇ ਦੂਜੇ ਦਿਨ ਤਲਾਕ ਹੋ ਜਾਊਗਾ। ਹਾਂਜੀ ਹਾਂਜੀ, ਜੇ ਉਸ ਕੁੰਡਲੀ ਦੇ ਵਿੱਚ ਜੇ ਯੋਗ ਬੰਦਾ ਤੇ ਉਹਦਾ ਆਪਾਂ ਨੂੰ ਅਪਾਏ ਤਾਂ ਕਰਨਾ ਪਊਗਾ ਨਾ। ਬਿਲਕੁਲ ਠੀਕ ਹੈ ਪੰਡਿਤ ਜੀ। ਜੇ ਡਾਕਟਰ ਕਹਿੰਦੇ ਵੀ ਅੱਜ ਤੁਹਾਨੂੰ ਇੱਕ ਬਿਮਾਰੀ ਲੱਗ ਗਈ ਹੈ, ਹਾਂਜੀ, ਤੇ ਉਹ ਆਪਾਂ ਦਵਾਈ ਨਾ ਲਈਏ, ਆਪਰੇਸ਼ਨ ਨਾ ਕਰੀਏ, ਚੱਲ ਜਾਈਏ 4 ਸਾਲ ਚੱਲ ਜਾਈਏ, 5 ਸਾਲ ਚੱਲ ਜਾਈਏ, ਹਾਂਜੀ, ਪਰ ਉਸ ਤੋਂ ਬਾਅਦ ਜਾਂ ਤਾਂ ਆਪਰੇਸ਼ਨ ਕਰਾਉਣਾ ਪਊਗਾ ਜਾਂ ਫੂਕ ਨਿਕਲ ਜੂਗੀ। ਉਹਦਾ ਇੱਕ ਰੀਜਨ ਹੋ ਗਿਆ ਨਾ ਜੀ। ਇਸੇ ਤਰ੍ਹਾਂ ਇਹ ਬੱਚਾ ਜਿਹੜਾ, ਤੇ ਇੱਕ ਵਾਰੀ ਮਿਲਾਨ ਦਾ ਰੀਜਨ ਪਤਾ ਕੀ ਹੈ? ਤੁਹਾਡੀ ਜਾਨ ਸੌਖੀ ਹੋ ਜਾਊਗੀ, ਇਹਦਾ ਪੁੱਠਾ ਦਿਮਾਗ ਜ਼ਿਆਦਾ ਚੱਲਦਾ, ਸਿੱਧਾ ਘੱਟ ਚੱਲਦਾ। ਬਿਲਕੁਲ, ਗਾਂ ਦੇ ਦੁੱਧ ਦਾ ਘਰ ਚ ਛਿੱਟਾ ਦੇਣਾ। ਹਾਂਜੀ, ਓਮ ਨਮੋਸ਼ਾ ਦਾ ਜਾਪ ਕਰਨਾ। ਅੱਛਾ ਜੀ। ਤੇ ਬੱਚਿਆਂ ਨੂੰ ਮੰਗਲਵਾਰ ਟੋਫੀਆਂ ਬਣਨੀਆਂ 2-3 ਮਹੀਨੇ ਚ ਇੱਕ ਵਾਰੀ। ਮੰਗਲਵਾਰ ਕੀ ਪੰਡਿਤ ਜੀ? ਟੋਫੀਆਂ ਬਣਦੀਆਂ ਬੱਚਿਆਂ ਨੂੰ। ਅੱਛਾ, ਬੱਚਿਆਂ ਨੂੰ ਟੋਫੀਆਂ ਬਣਨੀਆਂ? ਹਾਂਜੀ। ਉਹ ਇਹਦੇ ਨਾਮ ਦੀਆਂ ਕੋਈ ਵਾਰਡ ਤੋਂ ਜਾਂ ਇਹਦੇ ਕੋਈ ਵਾਰਡ ਦੇ ਵਿੱਚ ਇਹਦੇ ਨਾਮ ਦੀਆਂ ਕੋਈ ਦਿੱਕਤ ਨਹੀਂ ਕਰਦਾ, ਮੈਂਬਰ ਹੋਵੇ। ਠੀਕ, ਜਦੋਂ ਚੰਗਾ ਲੱਗੇ ਫਿਰ ਤੁਸੀਂ ਇੱਕ ਵਾਰੀ ਮਿਲ ਲਿਓ ਜੀ। ਜੈ ਸ਼੍ਰੀ ਜੀ। ਮੈਂ ਇਹ ਦੱਸਣਾ ਚਾਹੁੰਦਾ ਜਿੰਨੇ ਭੈਣ ਭਰਾ ਸਾਡਾ ਪ੍ਰੋਗਰਾਮ ਦੇਖ ਰਹੇ ਆ, ਦਿੱਲੀ ਮਿਲਣ ਦਾ ਸਮਾਂ ਸੀ ਤੁਹਾਨੂੰ ਦੱਸਤਾ, 10 ਤਰੀਕ ਦਾ ਦਿਨ, ਇੱਕ ਦਿਨ ਅਸੀਂ ਦਿੱਲੀ ਬੈਠਣਾ ਆ। ਬੈਠਣ ਦਾ ਸਮਾਂ ਜਿਹੜਾ ਹੋਊਗਾ ਸ਼ਾਮੀ 5:30-6 ਵਜੇ ਤੱਕ ਦਾ ਹੈਗਾ ਜੀ। ਔਰ ਇਹ ਨਾ ਹੋਵੇ ਵੀ ਕਈ ਬੰਦੇ ਕਹੇ 5:30 ਵਜੇ ਅਸੀਂ ਪਹੁੰਚ ਜਾਂਗੇ, ਕਿਉਂਕਿ ਅਸੀਂ 5:30 ਵਜੇ ਉੱਠ ਜਾਣਾ। ਔਰ ਉਸ ਤੋਂ ਬਾਅਦ ਸਾਡੀ ਜਿਹੜੀ ਛੁੱਟੀ ਹੈਗੀ ਹੈ ਲੁਧਿਆਣੇ ਬੈਠਣ ਦੀ, 10 ਤਰੀਕ ਤੋਂ ਲੈ ਕੇ 25 ਤਰੀਕ ਤੱਕ ਅਸੀਂ ਲੁਧਿਆਣੇ ਨਹੀਂ ਬੈਠਣਾ, ਫੋਰਨ 'ਚ ਹੈਗੇ ਹਾਂ। ਜੈ ਸ਼੍ਰੀ ਰਾਮ। ਹੈਲੋ ਹੈਲੋ, ਨਮਸਕਾਰ ਪੰਡਿਤ ਜੀ। ਨਮਸਕਾਰ ਜੀ। 27/10/1988। 27/10/1988। ਜਨਮ ਦਾ ਟਾਈਮ 1:30 ਵਜੇ ਦੁਪਹਿਰ ਦਾ। ਹਾਂਜੀ, ਕੀ ਪੁੱਛਣਾ ਚਾਹੁੰਦੇ ਹੋ ਜੀ? ਪੰਡਿਤ ਜੀ, ਮੈਂ ਆਪਣੀ ਸ਼ਾਦੀ ਬਾਰੇ ਪੁੱਛਣਾ ਤਾਂ, ਕੋਈ ਰਿਸ਼ਤਾ ਵਗੈਰਾ ਨਹੀਂ ਆ ਰਿਹਾ, 28 ਸਾਲ ਉਮਰ ਹੋ ਗਈ ਹੈ ਮੇਰੀ, ਅਭੀ ਤੱਕ ਕੋਈ ਸ਼ਾਦੀ ਦਾ ਨਹੀਂ ਹੋਇਆ ਯੋਗ ਬਣ ਰਿਹਾ, ਸ਼ਾਦੀ ਹੋ ਜਾਏ ਇੱਕ ਤੋਂ। ਕਹਾਂ ਸੇ ਬੋਲ ਰਹੇ ਹੋ? ਕਰਨਾਲ ਤੋਂ। ਔਰ ਦੂਸਰਾ ਪਰੇਸ਼ਾਨ ਵੀ ਰਹਿਤਾ ਹੂੰ, ਥੋੜਾ ਮਨ ਦਿਮਾਗ ਟੈਂਸ਼ਨ ਸੀ ਮੇਰਾ ਹਰ ਟਾਈਮ। ਪਤਾ ਕਿਆ ਬਾਤ ਹੈ? ਹਾਂਜੀ, ਆਪ ਸਿਆਣੇ ਵੀ ਬਹੁਤ ਹੋ। ਹਾਂਜੀ। ਔਰ ਕਮਲੇ ਵੀ ਹੋ। ਹਾਂਜੀ, ਦੋਨੋਂ ਤਰਫ ਭਾਗ ਜਾਤੇ ਹੋ। ਠੀਕ ਹੈ। ਪਹਿਲੇ ਨੰਬਰ ਪੇ ਇਹ ਹੈ ਕਿ ਜਬ ਵੀ ਆਪਨੇ ਕਿਸੀ ਸੇ ਬਾਤ ਕਰਨੀ ਹੈ, ਹਾਂਜੀ, ਤੋ ਬੜੇ ਆਰਾਮ ਸੇ ਬਾਤ ਕਰਨੀ ਹੈ, ਕਿਸੀ ਸੇ ਝਗੜਾ ਨਹੀਂ ਕਰਨਾ। ਠੀਕ ਹੈ ਜੀ। ਕਹੀਂ ਪੇ ਇਹ ਦੇਖੋ ਕਿ ਹਮਾਰੇ ਕੋ ਫਾਇਦਾ ਹੋਤਾ ਹੈ, ਹਾਂਜੀ, ਤੋ ਵਹਾਂ ਸੇ ਫਾਇਦਾ ਲੋ ਆਪਣਾ। ਠੀਕ ਹੈ। ਸੂਰਜ ਕੋ ਜਲ ਦੇਣਾ। ਠੀਕ ਹੈ। ਲੋਹੇ ਕੀ ਗੋਲੀ ਲਾਲ ਰੰਗ ਕਰਕੇ ਆਪਣੇ ਪਾਸ ਰੱਖਣੀ।
ठीक है। धागा तवीत नहीं रखना, ठीक है। कुत्ते की सेवा करनी, ठीक है। घर के बाहर झाड़ू लगाना, ठीक है। दसवें महीने के बाद दोबारा मेरे से पूछना, ठीक है। पंडित जी, आपने एक बार मेरे को धागे के लिए बोला था। हाँ, अभी नहीं बोला मैंने। अच्छा, एक बात मेरी सुनो, अगर आपकी 6 महीने पहले फोन कॉल लगी है तो कुछ और बताऊंगा। हाँ जी, हाँ जी। लेकिन अपाए ऐसे ही मैं बताऊंगा जो मैंने बताए हैं, ठीक है। लेकिन है। उस वक्त कुछ आपकी प्रॉब्लम और थी, अभी और है। हाँ जी, हाँ जी। और कभी कभी कौए का रोटी डालनी, ठीक है। जय श्री राम। तो शादी कब तक हो जाएगी? शादी का योग भी जल्दी बन जाएगा, कोई ज्यादा टाइम नहीं लगेगा, इसी साल में हो जाएगी, हो जाए 2 महीने में, हो जाए 10 महीने में। जय श्री राम। हेलो, हाँ जी पंडित, नमस्कार। नमस्कार बहन जी। पंडित जी, मैं अपने बेटे बारे पूछना। डेट और टाइम दसो। हाँ जी, 12/99 सवेर दा 8 बजे दा। 12/3 ਉਹਦੇ ਵਿਆਹ ਬਾਰੇ ਤੇ ਸਿਹਤ ਬਾਰੇ ਪੁੱਛਣਾ। ਹਾਂ ਜੀ, 12/3/99 ਹਾਂ ਜੀ, ਸਵੇਰ ਦਾ 8 ਵਜੇ। ਕੀ ਪੁੱਛਣਾ ਚਾਹੁੰਦੇ ਹੋ ਜੀ? ਉਹਦੇ ਵਿਆਹ ਬਾਰੇ ਪੁੱਛਣਾ, ਇੱਕ ਸਿਹਤ ਬਾਰੇ। ਵਿਆਹ ਬਾਰੇ 99। ਹਾਂ ਜੀ, ਟਾਈਮ ਜਨਮ ਦਾ? ਸਵੇਰ ਦਾ 8 ਵਜੇ ਦਾ। ਹਾਂ ਜੀ, ਕੀ ਪੁੱਛਣਾ ਚਾਹੁੰਦੇ ਹੋ? ਉਹਦੇ ਵਿਆਹ ਬਾਰੇ ਪੁੱਛਣਾ, ਇੱਕ ਸਿਹਤ ਬਾਰੇ। ਲੜਕੀ ਹੈ ਜੀ? ਨਹੀਂ, ਬੇਟਾ ਆ। ਬੇਟਾ, ਹਾਂ ਜੀ। ਇੱਕ ਤਾਂ ਇਹਦੀ ਮੈਰਿਜ ਦੂਰ ਹੋਊਗੀ। ਅੱਛਾ, ਦੂਰ ਹੋਊਗੀ। ਹਾਂਜੀ। ਅੱਛਾ, ਮੈਨੂੰ ਇਹ ਦੱਸੋ ਕਿ ਇਹ 2012 ਤੋਂ ਮਾੜਾ ਮੋਟੀ ਸਿਹਤ ਖਰਾਬ ਚੱਲਦੀ ਪਈ ਹੈ ਜਾਂ 2016 ਦੇ 10ਵੇਂ ਮਹੀਨੇ ਤੋਂ ਬਾਅਦ ਹੋਈ ਹੈ? 16 ਚ ਹੋਈ ਸੀ। 16 ਚ ਹੋਈ ਹੈ, ਠੀਕ ਹੈ ਜੀ। ਹਾਂਜੀ, ਕਾਲੇ ਮਾਂ ਗੁਰਦੁਆਰੇ ਦਾ ਆਉਂਦੇ ਨੇ, ਦੁੱਧ ਮਲ ਕੇ ਕਦੇ ਕਦੇ ਨਹਾਉਣਾ, ਤੇ 2 ਵਾਰੀ ਮਹੀਨੇ ਮਹੀਨੇ ਬਾਅਦ 7 ਬਦਾਮ ਤੇ ਗਿੱਲਾ ਨਾਰੀਅਲ ਜਲ ਪ੍ਰਵਾਹ ਕਰਨਾ, ਤੇ ਵਿਆਹ ਵਾਸਤੇ ਤੁਸੀਂ ਮੈਨੂੰ ਹੁਣ 8ਵੇਂ ਮਹੀਨੇ ਚ ਪੁੱਛਿਓ। ਅੱਛਾ, ਕਦੋਂ ਕਦੋਂ ਜੋਗੇ? 8ਵੇਂ ਮਹੀਨੇ ਤੋਂ ਬਾਅਦ। ਅੱਛਾ, ਜੈ ਸ਼੍ਰੀ ਰਾਮ। ਹੈਲੋ, ਸਤਿ ਸ਼੍ਰੀ ਅਕਾਲ ਜੀ। ਪੰਜ ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੇ ਬੇਟੇ ਬਾਰੇ ਅਸੀਂ ਪੁੱਛਣਾ ਜੀ, ਮੈਂ ਬਾਹਰ ਭੇਜਣਾ ਬੱਚੇ ਨੂੰ ਜੀ। ਡੇਟ ਔਰ ਟਾਈਮ ਦੱਸ ਦਿਓ। 2 ਦਸੰਬਰ 1997 ਜੀ। ਜਨਮ ਦਾ ਟਾਈਮ? ਜਨਮ ਦਾ ਟਾਈਮ ਹੈਗਾ ਮੰਗਲਵਾਰ ਰਾਤ ਨੂੰ 12:15। 12:15 ਜੀ, ਰਾਤ ਦਾ, ਮੰਗਲਵਾਰ ਦਾ। ਕੀ ਪੁੱਛਣਾ ਚਾਹੁੰਦੇ ਹੋ? ਬਾਹਰ ਭੇਜਣਾ ਜੀ ਬੇਟੇ ਨੂੰ। 12:15 ਰਾਤ ਦਾ ਜੀ? ਹਾਂਜੀ। ਕਿਹੜੀ ਜਗ੍ਹਾ ਭੇਜਣਾ ਜੀ? ਆਸਟ੍ਰੇਲੀਆ ਕਹਿੰਦਾ ਜੀ ਜਾਣ ਨੂੰ। ਕਿੰਨਾ ਪੜ੍ਹਿਆ? ਪਲੱਸ ਟੂ ਕੀਤੀ ਹੈ ਜੀ। ਕਾਲੇ ਮਾਂ ਗੁਰਦੁਆਰੇ ਦਾਨ ਦਵੋ। ਅੱਛਾ ਜੀ। ਤੇ ਬੱਚਨ ਕੋ ਗੁਰਦੁਆਰੇ ਦੀ ਸੇਵਾ ਜ਼ਿਆਦਾ ਕਰਿਆ ਕਰੇ, ਠੀਕ ਹੈ ਜੀ, ਤੇ ਆਪਦੀ ਤਿਆਰੀ ਕਰੇ। ਅੱਛਾ ਜੀ, ਚਲੇ ਜਾਊਗਾ। ਠੀਕ ਹੈ ਜੀ, ਠੀਕ ਹੈ। ਚਿੰਤਾ ਬਿਲਕੁਲ ਛੱਡ ਦੋ ਇਹਦੀ। ਹਾਂਜੀ ਹਾਂਜੀ। ਤੇ ਇੱਕ ਚੀਜ਼ ਦਾ ਧਿਆਨ ਰੱਖਿਓ। ਹਾਂਜੀ। ਇੱਕ ਇਹਨੂੰ ਕਹਿਣਾ ਹੈਗਾ ਕਿ ਜਲਦੀ ਉੱਠਿਆ ਕਰੇ। ਅੱਛਾ ਜੀ। ਆਲਸਪਨ ਨਹੀਂ ਰੱਖਣਾ, ਠੀਕ ਹੈ ਜੀ। ਤੇ ਇੱਕ ਨਾ ਇਹਨੇ ਖੁਦ ਜੋ ਮੈਨੂੰ ਅਪਾਈ ਕੇ ਉਹ ਕਰਨੇ, ਸੁੱਖਣਾ ਨਹੀਂ ਸੁੱਖਣੀ। ਅੱਛਾ ਜੀ। ਜਿਹੜੇ ਗੁਰਦੁਆਰੇ ਦੇ ਅਪਾਈ ਦੱਸਦੇ ਉਹ ਕਰ ਲਵੇ, ਸੁੱਖੇ ਨਾ। ਹਾਂਜੀ ਹਾਂਜੀ, ਠੀਕ ਹੈ ਜੀ। ਇਹ ਅਪਾਈ ਕਰ ਲੈ ਦਾ ਕੰਮ ਬਣ ਜਾਊਗਾ, ਠੀਕ ਹੈ ਜੀ। ਤੇ ਇੱਕ ਵਾਰੀ ਆ ਕੇ ਵਿੱਚੋਂ ਮੈਨੂੰ ਮਿਲ ਲਵੇ ਜਦੋਂ ਟਾਈਮ ਲੱਗੂਗਾ। ਅੱਛਾ ਜੀ। ਤੇ ਤਾਂ ਕਿ ਇਹ ਉੱਥੇ ਜਾ ਕੇ ਜਿਹੜਾ ਨਾ ਖਰਾਬ ਨਾ ਹੋਵੇ। ਹਾਂਜੀ। ਤੇ ਤਿਆਰੀ ਇਹਦੀ ਕਰ ਦੋ, ਜੈ ਸ਼੍ਰੀ ਰਾਮ। ਠੀਕ ਹੈ ਜੀ, ਠੀਕ। ਹੈਲੋ ਹੈਲੋ, ਰਾਮ ਰਾਮ ਪੰਡਿਤ ਜੀ। ਰਾਮ ਰਾਮ ਜੀ। ਮੇਰਾ ਨਾਮ ਆਰਤੀ ਹੈ। ਡੇਟ ਔਰ ਟਾਈਮ ਦੱਸੋ। ਡੇਟ ਔਫ ਬਰਥ ਹੈ 30 ਜੂਨ 1995। ਜਨਮ ਦਾ ਟਾਈਮ? 7:13। ਸਵੇਰ ਦੇ ਕਿ ਸ਼ਾਮ ਦੇ? ਸਵੇਰ ਦੇ। ਕੀ ਪੁੱਛਣਾ ਚਾਹੁੰਦੇ ਹੋ? ਮੈਂ ਆਪਣੇ ਜੋਬ ਬਾਰੇ ਪੁੱਛਣਾ ਸੀ, ਕਰੀਅਰ ਬਾਰੇ, ਲਾਈਫ ਬਾਰੇ। ਕਿਹੜੀ ਜਗ੍ਹਾ ਤੋਂ ਬੋਲਦੇ ਹੋ ਜੀ? ਜਲੰਧਰ ਤੋਂ। ਬਰਥ ਮੇਰਾ ਫਾਜ਼ਿਲਕਾ ਦਾ। ਬਗੈਰ ਜੋੜ ਤੋਂ ਚਾਂਦੀ ਦਾ ਘੜਾ ਪਾਣਾ। ਹਾਂਜੀ। ਔਰ ਇੱਕ ਆਪਦਾ ਪੂਰਾ ਧਿਆਨ ਰੱਖਣਾ। ਹਾਂਜੀ ਹਾਂਜੀ, ਠੀਕ ਹੈ ਜੀ। ਦੂਸਰੇ ਨੰਬਰ ਤੇ ਖਾਣਾ ਨੀਚੇ ਬੈਠ ਕੇ ਖਾਣਾ। ਓਕੇ। ਜਿਹੜੀ ਵੀ ਨੌਕਰੀ, ਕਿਤੇ ਵੀ ਨੌਕਰੀ ਕਰਨੀ ਹੈ, ਹਾਂਜੀ, ਜਗ੍ਹਾ ਦੇਖ ਕੇ ਸੇਫ ਜਗ੍ਹਾ ਤੇ ਕੰਮ ਕਰਨਾ ਹੈ।
ओके और आपकी जिंदगी दे विच एक चीज का ध्यान रखो आपकी बदनामी तो पूरा बच के रहना मैरिज तो भी 5 साल बाद तक रोटी नीचे बैठ के खानी सेलपना घट रखना किसी ते विश्वास घट करना नौकरी भी मिल जाऊगी काम भी हो जाऊगे बस चलो आपके दिमाग ना क्योंकि तुहाडे काम विगड़दे ज्यादा या बंदे घट है जय श्री राम बारह चढ़ गई सी ना देखो जी पहली गल पूरे परेशान हो दूजे नंबर तुहाडा बच्चा परेशान रहूगा ठीक है जी ठीक है और एक तुसी पैसे चक थल करोगे हाँ जी लोकां दे पैसे तुसी वाज मार के दोगे तुहाडे पैसे मर जाओगे बड़े तंग है गए हो अच्छा जी देखो वीर जी पता की गल है ए पहले नंबर ते ता ए है कि जदो तुसी इनु बच्चे नु भेजना सी उदो तुसी पुछना सीगा ठीक है जी और तुसी हर काम जदो पहली गल ता ए बच्चा तुहाडा काला बड़ा है हां जी दूजे नंबर ते चलो तुसी प्यो पुत काम करन च ता बहुत दलेर हो गए हो हां जी पर हर काम सोच के करना चाहिदा है कोई चिंता करो ना क्योंकि तुसी जाता मेनु मिलो एक बारी ठीक है जी क्योंकि मैं है दो तीन दिन ठीक है जी मैं कहना चलो जे किसी मां बाप ने पैसे लाए अपना बच्चा उथो किसी ढंग नाल चाहे अपने पैसे दस लाख पांच लाख होर लग जे पर बच्चा अपना उथे रह जे कोई ना कोई आप साधन बना देंगे तो जदों मेरे पहले दा सवेरे सब तो पहले किसी गरीब नूं रोटी खवानी है कल तुसी ठीक है जी वड्डिआं दे नाम दी ठीक है जी ठीक है जी ते तुसी मेरे कोल इक वारी आण के मिलो किथे बड़ीए जी लुधियाने जी बस अड्डे दे कोले मॉडल ग्राम संपूर्ण कॉलोनी थले एड्रैस लिखिआ तुसी बस अड्डे उतरोगे रिक्शा ने किसे बैठो वर्मा जी दे नाल पंडित दे ठीक है जी क्योंकि एक काम है लंबा ठीक है जी तो जो समझाना है कोई ना कोई मंजिल तक गड्डी पहुंच जाऊगी ठीक है जी ठीक है जय श्री राम कल जी का मैं 9 तारीख तक है जी ते जदों तुहाडा जी करदा आ जाओ टाइम नाल आ जाओ हेलो हेलो हां जी डेट और टाइम दसो वीर जी 13 अगस्त हाँ जी मैं अपने बारे पता करना है 1900 तो 1900 कितना है मतलब कि 35 साल उम्र हो गई पाजी हुण मेनू एकदम तो या तो तुसी मेनू दसो जी पूछना की है जी छड्डो बस ना मैं पूछ रहा कि मेरे जिंदा केस चल रहा है एक वो निबड़न दा नहीं आ रहा काफी देर तो ही है किस चीज दा केस है डिवोर्स दा हैगा ਕਿਹੜੀ ਜਗ੍ਹਾ ਤੋਂ ਬੋਲਦੇ ਹੋ ਮੈਂ ਜਲੰਧਰ ਤੋਂ ਬੋਲ ਰਿਹਾ ਖਰਚਾ ਖੁਰਚਾ ਲੱਗ ਗਿਆ ਕਿ ਨਹੀਂ ਨਹੀਂ ਖਰਚਾ ਕਾਫੀ ਦੇਰ ਦਾ ਲੱਗਾ ਮੈਂ ਦੇ ਰਿਹਾ ਅੱਛਾ ਜੀ ਹਾਂਜੀ ਕਿੰਨਾ ਖਰਚਾ ਦੇ ਰਹੇ ਹੋ 800 ਰੁਪਏ ਮਹੀਨਾ ਦੇ ਰਹੇ 800 ਰੁਪਇਆ ਮਹੀਨਾ ਹਾਂਜੀ ਇੱਕ ਮਿੰਟ ਜੀ ਕਿੰਨੇ ਸਾਲ ਹੋ ਗਏ ਕੇਸ ਚੱਲਦੇ ਨੂੰ ਇਹ 2001 ਤੋਂ ਚੱਲਦਾ 2001 तो 16 साल हो चले 17 हाँ जी
ਦੇਖੋ ਜੀ ਇਹ ਹਲੇ ਤਾਂ ਕੇਸ ਚੱਲੂਗਾ। ਅੱਛਾ ਜੀ। 2018 ਤੋਂ ਬਾਅਦ ਜਾ ਕੇ ਨਿਬੜੂਗਾ, ਉਹ ਵੀ ਵਿੱਚ ਤੁਹਾਡੇ ਕੋਈ ਬੰਦਾ ਪਾਊਗਾ ਤਾਂ ਨਿਬੜੂ, ਨਹੀਂ ਤਾਂ ਉਧਰੋਂ ਤਾਂ ਨਿਬੜਨ ਨਾਲ ਕੋਈ ਹੱਲ ਹੀ ਹੈ ਨਹੀਂ। ਠੀਕ ਹੈ, ਠੀਕ ਹੈ ਜੀ। ਪਰ ਫਿਰ ਵੀ ਤੁਸੀਂ ਹਾਂਜੀ ਹਾਂਜੀ ਇਹਦੇ 'ਚ ਛੋਟੇ ਛੋਟੇ ਉਪਾਅ ਦੋ ਕਰੋ। ਹਾਂਜੀ। ਬੱਚਿਆਂ ਨੂੰ ਟੋਫੀਆਂ ਵੰਡਣੀਆਂ। ਠੀਕ ਹੈ ਜੀ। ਕਾਲੇ ਮਾਂ ਹਰ ਮਹੀਨੇ ਗੁਰਦੁਆਰੇ ਦਾਨ ਦੇਣੇ। ਠੀਕ ਹੈ ਜੀ। ਇੱਕ ਚੀਜ਼ ਸੋਚੋ, ਤੁਸੀਂ ਜਦੋਂ ਵਿਆਹ ਕਰਾਇਆ ਤੁਸੀਂ ਕਿਸੇ ਨੂੰ ਪੁੱਛਿਆ ਨੀ। ਹਾਂਜੀ। ਠੀਕ ਹੈ ਜੀ। ਉਹ ਸਭ ਤੋਂ ਵੱਡੇ ਮੁਕੱਦਰ ਮਾੜੇ ਪਤਾ ਕਿਹਦੇ ਹੈ? ਹਾਂਜੀ, ਤੁਹਾਡੇ ਤੇ ਤੁਹਾਡੇ ਨਾਲ ਜਿਹੜੀ ਵਿਆਹੀ ਉਸ ਲੜਕੀ ਦੇ। ਠੀਕ ਹੈ। ਕਿਉਂਕਿ ਚਲੋ ਮੰਨ ਲਿਆ ਕਿ ਇੱਕ ਆਪਣਾ ਤਲਾਕ ਦਾ ਬਣ ਗਿਆ। ਹਾਂਜੀ। ਉਹ ਸਭ ਤੋਂ ਵੱਡਾ ਬਨਵਾਸ, ਦੋਨੇ ਜਾਣੇ ਤੁਸੀਂ 17 ਸਾਲਾਂ ਤੋਂ ਇੱਕ ਕੇਸ 'ਚ ਡਿਬੜੇ, ਨਾ ਉਹ ਕਿਸੇ ਪਾਸੇ ਨਾ ਤੁਸੀਂ ਕਿਸੇ ਪਾਸੇ। ਬਿਲਕੁਲ ਬਿਲਕੁਲ ਇਹੀ ਹੈ। ਇਸ ਤੋਂ ਵੱਡਾ ਆਪਾਂ ਦੁੱਖ ਕੀ ਦੇਖਾਂਗੇ? ਹਾਂਜੀ ਉਹੀ ਚੱਕਰ ਆ ਨਾ, ਕਿਉਂਕਿ ਕਮਾਈ ਕਮੂਈ ਨਹੀਂ ਹੈ, ਨਹੀਂ ਖਰਚੇ ਜਮ੍ਹਾਂ ਹੋ ਚੁੱਕਾ ਕਾਫੀ। ਵੀਰ ਜੀ ਇੱਕ ਗੱਲ ਸੁਣੋ, ਤੁਸੀਂ ਆਪਦੀ ਕਮਾਈ ਆਪਦੀ ਕਮਾਈ ਦੀ ਤਾਂ ਗੱਲ ਛੱਡੋ। ਹਾਂਜੀ। ਸਭ ਤੋਂ ਵੱਡੀ ਚੀਜ਼ ਪਤਾ ਕੀ ਹੈ? ਮੈਂ ਦੇਖੋ ਮੈਂ ਇੱਕ ਗੱਦੀ ਤੇ ਬੈਠਾ, ਇੱਕ ਵੈਸੇ ਮੈਂ ਤੁਹਾਨੂੰ ਇੱਕ ਸਵੈਕੀ ਗੱਲ ਕਰ ਰਿਹਾ ਆ। ਹਾਂਜੀ ਬਿਲਕੁਲ। ਉਸ ਲੜਕੀ ਦੀ ਜ਼ਿੰਦਗੀ ਸਭ ਤੋਂ ਜ਼ਿਆਦਾ ਖਰਾਬ ਹੈ, ਔਰ ਉਹਦੇ ਮਾਂ-ਬਾਪ ਦੀ ਜ਼ਿੰਦਗੀ ਹੋਰ ਨਰਕ ਬਣ ਗਈ। ਸਭ ਤੋਂ ਵੱਡੀ ਚੀਜ਼ ਪਤਾ ਕੀ ਹੈ ਕਿ ਇੱਕ 800 ਰੁਪਈਏ ਮਹੀਨੇ ਦੇ ਨਾਲ ਕੋਈ ਬੰਦਾ ਆਪਾਂ ਆਪਸ 'ਚ ਬੈਠੇ ਗੁਜ਼ਾਰਾ ਕਰ ਸਕਦੇ ਹਾਂ? ਨਹੀਂ ਕਰ ਸਕਦੇ। ਔਰ 800 ਰੁਪਈਆ ਕੁਛ ਨਹੀਂ, ਉਹਦਾ 800 ਰੁਪਇਆ ਖਰਚਾ ਲੱਗਿਆ, ਜੱਜ ਨੇ ਉਹਨੂੰ ਫਾਇਦਾ ਦੇਣ ਦੀ ਬਜਾਏ ਉਹਨੂੰ ਮੌਤ ਦੇ ਦਿੱਤੀ ਇੱਕ, ਨਾ ਇੱਧਰ ਜੋਗੇ ਨਾ ਉੱਧਰ ਜੋਗੇ। ਔਰ ਇਹਦੇ ਨਾਲ ਤਾਂ ਜਾਂ ਤਾਂ ਦੋਨਾਂ ਦਾ ਨਿਬੇੜਾ ਕਰ ਦਿਓ, ਜਾਂ ਲੜਕੀ ਕਿਤੇ ਬੀਤੇ ਲੱਗ ਜਾਏ, ਜਾਂ ਉਹਨੂੰ ਚਾਰ ਪੈਸਿਆਂ ਨੂੰ ਕੁਛ ਕਰਤਾ ਲਵੇ, ਤੇ ਉੱਧਰ ਤੁਹਾਡੇ ਕੋਲੇ ਵੀ ਪੈਸੇ ਹੈ ਨਹੀਂ। ਪਰ ਮੈਂ ਇਹ ਚਾਹੁੰਦਾ ਕਿ ਜੋ ਵੀ ਇਹ ਕੰਮ ਹੁੰਦਾ ਉਦੋਂ ਦੇਖਣਾ ਪੈਂਦਾ, ਪਰ ਮੈਂ ਇਹੋ ਜਿਹੇ ਬੰਦੇ ਵੀ ਦੇਖੇ ਹੈ ਜਿਨ੍ਹਾਂ ਨੂੰ ਕਰੋੜਾਂ ਰੁਪਇਆਂ ਦੀ ਕਮਾਈ ਹੈ ਤੇ ਅੱਗੇ ਖਰਚਾ ਜੱਜ ਕੁਛ ਨਹੀਂ ਬਣਦਾ, ਨਹੀਂ ਬਣਦਾ, ਤੇ ਕਈਆਂ ਦੀ ਕਮਾਈ ਨਹੀਂ ਹੁੰਦੀ, ਉਹਨਾਂ ਨੂੰ 5-5 ਹਜ਼ਾਰ ਰੁਪਏ ਵੀ ਖਰਚਾ ਬੰਨ ਦਿੰਦਾ, ਔਰ ਉਹਨਾਂ ਕੋਲੇ ਬੱਚਾ ਵੀ ਨਹੀਂ ਕੋਈ ਹੁੰਦਾ। ਹਾਂਜੀ ਹਾਂਜੀ। ਪਰ ਇਹ ਵੀ ਇੱਕ ਗ੍ਰਹਿਵਾਂ ਦਾ ਚੱਕਰ ਹੈਗਾ ਵੀਰ ਜੀ। ਅੱਛਾ ਜੀ। ਪਰ ਮੈਂ ਤਾਂ ਇਹ ਚਾਹੁੰਦਾ ਕਿ ਚਾਹੇ ਤੁਸੀਂ ਹੋ ਤੇ ਚਾਹੇ ਕਿਸੇ ਹੋਰ ਦੀ ਲੜਕੀ ਹੈ, ਹਾਂਜੀ, ਲੜਕੀ ਕਿਸੇ ਦੀ ਪਰੇਸ਼ਾਨ ਨਾ ਰਵੇ, ਤੇ ਰੱਬ ਕਿਸੇ ਦੇ ਘਰ ਦੇ ਵਿੱਚ ਇਹੋ ਜਿਹਾ ਕੇਸ ਤੇ ਇਹੋ ਜਿਹਾ ਦਲਿੱਦਰ ਕਦੇ ਨਾ ਪਾਵੇ ਕਿਸੇ ਘਰੇ। ਇਹਦਾ ਉਪਾਅ ਵੀਰ ਜੀ ਮੈਂ ਤੁਹਾਨੂੰ ਇਹ ਦੱਸਤਾ, ਤੁਸੀਂ ਕਿਸੇ ਬੰਦੇ ਦੀ ਮਿੰਤ ਤਰਲਾ ਕਰੋ। ਠੀਕ ਹੈ। ਦੇਖੋ ਇੱਕ ਗੱਲ ਮੇਰੀ ਸੁਣ ਲਓ, ਮੇਰਾ ਇੱਕ ਜ਼ਿੰਦਗੀ ਦਾ ਤਜਰਬਾ ਹੈ ਕਿ ਤੁਸੀਂ ਜੇ ਯਾਰੀ ਲਾਣੀ ਹੈ ਤਾਂ ਚੰਗੇ ਬੰਦੇ ਨਾਲ ਲਾਓ। ਠੀਕ ਹੈ। ਕਈ ਵਾਰੀ ਤੁਸੀਂ ਕੋਈ ਮਾੜਾ ਯਾਰ ਬਣਾ ਲਿਆ, ਤੁਸੀਂ ਉਹਨੂੰ ਯਾਰ ਨੂੰ ਚੱਕਣ ਦੇ ਚੱਕਰ ਦੇ ਵਿੱਚ ਰਹਿ ਗਏ, ਉਹ ਯਾਰ ਜਿਹੜਾ ਬੰਦਾ ਮਾੜਾ ਹੁੰਦਾ ਨਾ, ਉਹ 5 ਸਾਲ ਬਾਅਦ ਵੀ ਜਾ ਕੇ ਤੁਹਾਨੂੰ ਖਰਾਬ ਜ਼ਰੂਰ ਕਰੂਗਾ। ਜਿਹੜਾ ਬੰਦਾ ਚੰਗਾ ਹੋਊਗਾ ਨਾ, ਉਹਦੀਆਂ ਸਿਫਤਾਂ ਸਾਰੀ ਜ਼ਿੰਦਗੀ ਹੁੰਦੀਆਂ ਰਹੂਗੀਆਂ। ਮੇਰੀ ਗੱਲ ਗਲਤ ਤਾਂ ਨਹੀਂ ਹੈਗੀ? ਬਿਲਕੁਲ ਸਹੀ। ਪਰ ਜ਼ਿੰਦਗੀ ਦੇ ਵਿੱਚ ਮੈਂ ਇਹ ਚਾਹੁੰਦਾ ਕਿ ਤੁਸੀਂ ਹੁਣ ਜਿੱਦਾਂ ਕਹਿੰਦਾ ਛੁਟਕਾਰਾ ਕਿੱਦਾਂ ਹੁੰਦਾ, ਜੇ ਆਪਾਂ ਕਿਸੇ ਕੰਮ ਦੇ ਪਿੱਛੇ ਕਿਸੇ ਮੂਹਰੇ ਝੁਕ ਜਾਵਾਂਗੇ ਤੇ ਕੋਈ ਫਰਕ ਨਹੀਂ ਪੈਂਦਾ। ਹਾਂਜੀ ਉਹ ਤਾਂ ਹੈ ਜੀ। ਠੀਕ ਹੈ ਜੀ। ਪਰ ਉਹਦੇ ਨਾਲ ਇਹ ਹੈ ਕਿ ਸ਼ਾਇਦ ਉਸ ਲੜਕੀ ਦੀ ਵੀ ਜ਼ਿੰਦਗੀ ਬਣ ਜੇ, ਉਹ ਕਿਤੇ ਹੋਰ ਚੱਲੇ, ਤੁਹਾਡੇ ਨੂੰ ਸੁੱਖ ਦਾ ਸਾਹ ਜੇ। ਔਰ ਕਈ ਵਾਰੀ ਆਪਾਂ ਇੱਕ ਇੱਕ ਜਿੱਦ ਦੇ ਵਿੱਚ ਸਾਰਾ ਕੁਝ ਬਰਬਾਦ ਕਰ ਲੈਂਦੇ। ਹਾਂਜੀ। ਮੈਂ ਜ਼ਿੰਦਗੀ ਦੇ ਵਿੱਚ ਬਹੁਤ ਤਜਰਬੇ ਦੇਖੇ ਹੈ, ਬੜਾ ਕੁਛ ਦੇਖਿਆ, ਪਰ ਮੈਂ ਹਰੇਕ ਕਈ ਇਗਜ਼ੈਂਪਲ ਮੈਂ ਆਪਦੇ ਆਪ ਤੇ ਦਿੰਦਾ, ਕਈ ਵਾਰ ਮੈਨੂੰ ਆਪ ਬੀਤੀ ਲੋਕਾਂ ਨੂੰ ਸੁਣਾ ਕੇ ਜਾਂਦਾ, ਪਰ ਮੇਰੀ ਗੱਲ ਦੇ ਵਿੱਚ ਦਮ ਹੁੰਦਾ ਹੈ। ਮੈਂ ਕਿਤਾਬੀ ਕਹਾਣੀ ਕਿਸੇ ਨੂੰ ਨਹੀਂ ਕਦੇ ਸੁਣਾਈ। ਔਰ ਸਭ ਤੋਂ ਵੱਡੀ ਚੀਜ਼ ਇਹ ਹੈ ਕਿ ਰੱਬ ਨੇ ਇਹ ਵੀ ਮੈਨੂੰ ਗੋਡ ਗਿਫਟ ਦਿੱਤੀ ਹੈ, ਜੋਤਿਸ਼ ਹੈ ਜਿਹੜੀ, ਜੇ ਮੈਂ ਲੋਕਾਂ ਦਾ ਭਲਾ ਕਰਦਾ ਜਾਂ ਲੋਕਾਂ ਨੂੰ ਕੁਝ ਦੱਸਦਾ ਇਹਦੇ ਨਾਲ ਵੀ ਪਤਾ ਲੱਗਦਾ। ਪਰ ਮੈਂ ਇਹ ਚਾਹੁੰਦਾ ਕਿ ਜਦੋਂ ਕਿਸੇ ਦਾ ਕੋਈ ਕਲੇਸ਼ ਹੈ, ਕਿਸੇ ਨੇ ਆਪਦਾ ਬੱਚਾ ਬਾਹਰ ਭੇਜਣਾ ਜਾਂ ਬੱਚਾ ਪਰੇਸ਼ਾਨ ਕਰਦਾ, ਇੱਕ ਵਾਰੀ ਜ਼ਰੂਰ ਪੁੱਛੋ। ਹੁਣ ਆਪਾਂ ਕਿਤੇ ਬਾਹਰ ਜਾਣਾ ਜਾਂ ਕੁਛ ਕਰਨਾ, ਆਪਾਂ ਕਿੰਨੇ ਪੈਸੇ ਖਰਚ ਦਿੰਦੇ ਹਾਂ? ਹਾਂਜੀ ਹਾਂਜੀ। ਹੁਣ ਜਿੱਦਾਂ ਭਾਈ ਸਾਹਿਬ ਨੇ 16 ਲੱਖ ਰੁਪਇਆ ਦੇ ਕੇ ਬੱਚਾ ਬਾਹਰ ਭੇਜਿਆ, ਤੇ ਹੁਣ ਮਾਂ ਨੂੰ ਕਿਤੇ ਨੀਂਦ ਆਉਂਦੀ ਹੋਊਗੀ, ਬੱਚਾ ਉੱਥੇ ਫਸਿਆ ਬੈਠਾ, ਨਾਲੇ ਪੈਸੇ ਦਿੱਤੇ ਆ, ਨਾਲੇ ਬੱਚਾ ਫਸਿਆ ਬੈਠਾ, ਏਜੰਟ ਆਰਾਮ ਨਾਲ ਆਪਦੇ ਘਰੇ ਬੈਠਾ। ਜਦੋਂ ਏਜੰਟ 2 ਨੰਬਰ 'ਚ ਭੇਜਦਾ ਨਾ, ਉੱਥੇ ਤੱਕ ਬੰਦੇ ਦਾ ਭੇਜਣ ਦਾ ਖਰਚਾ ਸਹੀ ਮਹੀਨੇ ਵਿੱਚ 2-2.5 ਲੱਖ ਰੁਪਇਆ ਵੀ ਨਹੀਂ ਆਉਂਦਾ। ਉੱਥੇ ਤਾਂ ਇੱਕ ਸੌਦੇ ਹੁੰਦੇ ਆ ਵੀ ਤੁਹਾਨੂੰ ਇੱਥੋਂ ਪਾਰ ਕਰਾਉਣਾ ਅੱਗੇ ਤੁਹਾਡੀ ਜ਼ਿੰਦਗੀ। ਫਸਿਆ ਬੰਦਾ ਕਹਿੰਦਾ ਕੋਈ ਗੱਲ ਨੀ ਜੀ। ਪਰ ਮੈਂ ਚਾਹੁੰਦਾ ਕਿ ਜਿਸ ਮਾਂ ਬਾਪ ਨੇ 10 ਲੱਖ ਵੀ ਲਾਣਾ ਨਾ,
ਉਹ ਇੱਕ ਨੰਬਰ ਚ ਲਾਓ, ਦੋ ਨੰਬਰ ਚ ਕਦੇ ਨਾ ਲਾਓ। ਮੇਰੇ ਕੋਲੇ ਘੱਟੋ ਘੱਟ 15 to 20 ਵੀਜ਼ੇ ਲੱਗੇ ਪਏ ਆ, ਲੇਕਿਨ ਮੇਰੇ ਸਾਰੇ ਵੀਜ਼ਿਆਂ ਤੇ 1.5 ਲੱਖ ਰੁਪਏ ਦਾ ਖਰਚਾ ਨਹੀਂ ਆਇਆ, ਕਿਉਂਕਿ ਅਸੀਂ ਕੰਮ ਹੀ ਇੱਕ ਨੰਬਰ ਦਾ ਕਰੀਦਾ, ਜਾ ਕੇ ਫੀਸ ਜਮ੍ਹਾਂ ਕਰਾਓ ਤੇ ਪੇਸ਼ ਹੋ ਜਾਓ, ਕਿਉਂ ਨਹੀਂ ਲੱਗੂਗਾ ਵੀਜ਼ਾ। ਕਿਤੇ 1000 ਰੁਪਏ ਦਾ ਵੀਜ਼ਾ, ਕੋਈ ਕੰਟਰੀ ਦਾ 2000 ਦਾ ਵੀਜ਼ਾ, ਵੱਧ ਤੋਂ ਵੱਧ ਵੀਜ਼ਾ ਲਾ ਲਾਂਗੇ ਤੇ 11000 ਰੁਪਏ ਦਾ ਵੀਜ਼ਾ, ਤੇ ਜਿੰਨੇ ਮਰਜ਼ੀ ਵੀਜ਼ੇ ਲਵਾ ਲਓ। ਪਰ ਮੈਂ ਇਹ ਚਾਹੁੰਦਾ ਕਿ ਜਿੰਨੇ ਮੇਰੇ ਭੈਣ ਭਰਾ ਮੇਰਾ ਪ੍ਰੋਗਰਾਮ ਦੇਖ ਰਿਹਾ, ਆਪਦੇ ਬੱਚਿਆਂ ਦੇ ਭਵਿੱਖ ਨੂੰ ਖਰਾਬ ਨਾ ਕਰੋ, ਕਿਸੇ ਦੇ ਮਗਰ ਨਾ ਲੱਗੋ, ਹਰ ਇੱਕ ਬੰਦੇ ਨੇ ਤੁਹਾਨੂੰ ਜਾ ਚੜਾ ਦੇਣਾ ਗੱਲਾਂ ਨਾਲ। ਹਾਂਜੀ, ਇਸ ਕਰਕੇ ਤੁਸੀਂ ਅੱਜ ਦੀ ਡੇਟ ਦੇ ਵਿੱਚ ਕਿਸੇ ਮੁਲਕ 'ਚ ਕੰਮ ਹੈ ਨਹੀਂ ਗਾ, 3 ਘੰਟਿਆਂ 'ਚ ਕੰਮ ਰਹਿ ਗਿਆ, ਆਸਟ੍ਰੇਲੀਆ ਦੇ ਵਿੱਚ ਰਹਿ ਗਿਆ ਕੰਮ, ਕੈਨੇਡਾ ਤੇ ਅਮਰੀਕਾ 'ਚ ਕੰਮ ਰਹਿ ਗਿਆ, ਬਾਕੀ ਕਿਤੇ ਕੰਮ ਹੈ ਨਹੀਂ। ਤੇ ਇਸ ਕਰਕੇ ਮੈਂ ਸਮਝਾਉਂਦਾ ਕਿ ਤੁਸੀਂ ਸੋਚ ਕੇ ਕਿਸੇ ਨਾਲ ਚੰਗੀ ਰਾਏ ਕਰਕੇ ਕੰਮ ਕਰੋ, ਤੁਸੀਂ ਇੱਕ ਵਾਰੀ ਅਪਾਈ ਕਰੋ, ਫਿਰ ਜਦੋਂ ਜੀ ਕਰੇ ਇੱਕ ਵਾਰੀ ਮੈਨੂੰ ਆ ਕੇ ਮਿਲਿਓ। ਹੁਣ ਮੇਰੇ ਕੋਲ ਟਾਈਮ ਹੈ ਨਹੀਂ, ਜਦੋਂ ਤੁਸੀਂ ਮੇਰੇ ਕੋਲ ਆਉਣਾ ਅਗਲੇ ਮਹੀਨੇ ਹੀ ਆਉਣਾ। ਜੈ ਸ਼੍ਰੀ ਰਾਮ। ਹੈਲੋ, ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰੇ ਪਾਪਾ ਦੀ ਡੇਟ ਆਫ ਬਰਥ ਹੈਗੀ 22 ਦਸੰਬਰ। ਹਾਂਜੀ, 1955 ਜਨਮ ਦਾ ਟਾਈਮ ਨਹੀਂ ਪਤਾ ਮੈਨੂੰ। ਹਾਂਜੀ, ਕੀ ਪੁੱਛਣਾ ਚਾਹੁੰਦੇ ਹੋ? ਇਹਨਾਂ ਦੇ ਕੇਸ ਲਾਇਆ ਸੀ ਪੁਲਿਸ ਨੇ ਤੇ ਉਹਨਾਂ ਬੇਲ ਤੇ ਮਿਲ ਗਈ, ਫਿਰ ਉਹਨਾਂ ਨੇ ਕਿਸੇ ਝੂਠੇ ਕੇਸ ਵਿੱਚ ਦੁਬਾਰਾ ਫਸਾ ਦਿੱਤਾ ਉਹਨਾਂ ਨੂੰ। ਟਾਈਮ ਦੱਸਿਓ ਜਨਮ ਦਾ। ਹੈਗਾ ਨਹੀਂ ਮੇਰੇ ਕੋਲ ਪੰਡਿਤ ਜੀ। ਕਿਹੜੀ ਜਗ੍ਹਾ ਤੋਂ ਬੋਲਦੇ ਹੋ? ਫਰੀਦਾਬਾਦ। ਅੱਛਾ ਜੀ, ਪਹਿਲੇ ਕਾਹਦੇ ਕੇਸ 'ਚ ਫਸੇ ਸੀ? ਪਹਿਲੇ ਥੋੜਾ ਸਮਾਨ ਲੈ ਲਿਆ ਸੀ, ਗਲਤ ਨਿਕਲ ਗਿਆ ਸੀ ਚੋਰੀ ਦਾ। ਅੱਛਾ ਜੀ, ਫਿਰ ਉਹਨਾਂ ਨੇ ਗੱਡੀ ਲੁੱਟਣ ਦੇ ਵਿੱਚ ਫਸਾ ਦਿੱਤਾ ਹੈ, ਝੂਠਾ ਕੇਸ ਬਣਾ ਕੇ। ਦੇਖੋ ਜੀ, ਪਤਾ ਕੀ ਹੁੰਦਾ? ਹਾਂਜੀ, ਜਦੋਂ ਇੱਕ ਵਾਰੀ ਬੰਦਾ ਫਸ ਜੇ ਨਾ, ਹਾਂਜੀ, ਬੰਦਾ ਨਿਕਲਦਾ ਨੀ। ਹਾਂਜੀ, ਤੇ ਇੱਕ ਚੀਜ਼ ਹੋਰ ਹੈ, ਤੁਸੀਂ ਕਿਸੇ ਚੀਜ਼ ਦੀ ਸਹੀ ਰਿਪੋਰਟ ਲਿਖਾਣ ਚਲੇ ਜਾਓ, ਤੁਹਾਡਾ ਕੰਮ ਨੀ ਬਣਨਾ। ਹਾਂਜੀ, ਤੇ ਜਿੰਨੇ ਬੰਦੇ ਫਸੇ ਹੁੰਦੇ, ਤਕਰੀਬਨ 80 to 70% ਬੰਦੇ ਨਜਾਇਜ਼ ਫਸਦੇ। ਹਾਂਜੀ, ਕਿਉਂਕਿ ਉਹ ਜਦੋਂ ਕਹਾਣੀ ਬਣਾਉਂਦੇ ਕੋਈ ਅੱਗੇ ਚੀਜ਼ ਚਲੇ ਜਾਏ, ਮੇਰੇ ਖਿਆਲ ਦੇ ਵਿੱਚ ਜਦੋਂ ਵੱਡਾ ਅਫਸਰ ਸਾਈਨ ਕਰਦਾ ਹੁੰਦਾ ਨਾ, ਉਹ ਕਿਸੇ ਚੀਜ਼ ਨੂੰ ਡੀਪਲੀ ਨਹੀਂ ਪੜ੍ਹਦਾ। ਮੈਂ ਆਮ ਅਫਸਰਾਂ ਕੋਲ ਜਾ ਕੇ ਬੈਠਦਾ ਆ, 50 ਕਾਗਜ਼ ਪਏ ਹੁੰਦੇ, ਦਬ ਦਬ ਘੁੱਗੀ ਮਾਰੀ ਅੱਗੇ ਛੱਡੀ ਗਏ, ਘੁੱਗੀ ਮਾਰੀ ਅੱਗੇ ਛੱਡੀ ਗਏ, ਕਦੇ ਨੀ ਪੁੱਛਿਆ ਵੀ ਇਹਦਾ ਹੱਲ ਕੀ ਹੈ ਤੇ ਇਹਦਾ ਕੀ ਹੈ, ਕਾਹਦਾ ਕਰਾਂ ਕਿ ਨਾ ਕਰਾਂ ਸਾਈਨ। ਸਹੀ ਗੱਲ ਹੈ ਕਿ ਮੇਰੀ ਗਲਤ ਹੈ ਜੀ? ਲੇਕਿਨ ਜਿਨ੍ਹਾਂ ਦੇ ਘਰ ਦੇ ਵਿੱਚ ਬੀਤਦੀ ਹੈ, ਉਹਨਾਂ ਨੂੰ ਪਤਾ ਹੁੰਦਾ, ਤੇ ਜਦੋਂ ਇੱਕ ਵਾਰੀ ਕੋਰਟ ਕਚਹਿਰੀ ਦਾ ਚੱਕਰ ਪੈ ਜਾਵੇ, ਬੰਦਾ ਉਲਝਦਾ ਲਾਜ਼ਮੀ ਹੈ। ਔਰ ਕੋਈ ਚਿੰਤਾ ਨਾ ਕਰੋ, ਤੁਸੀਂ ਇੱਕ ਕੰਮ ਕਰੋ, ਪਿੱਪਲ ਤੇ ਜਲ ਚੜਾਣਾ, ਕਾਲੇ ਮਾਂ ਗੁਰਦੁਆਰੇ ਦਾਨ ਦੇਣੇ, ਇਹ ਅਪਾਈ ਕਰਨਾ। ਤੇ ਇੱਕ ਵਾਰੀ ਮੈਨੂੰ ਦਿਨ ਦੇ ਟਾਈਮ ਫੋਨ ਕਰੀਓ, ਉਹ ਤੁਹਾਡੇ ਮੰਮੀ ਨੇ ਅਪਾਈ ਕਰਨੇ ਹੈ। ਠੀਕ ਹੈ ਜੀ, ਉਹ ਵੀ ਮੈਂ ਤੁਹਾਨੂੰ ਦੱਸੂਗਾ ਵੀ ਕਿਹੜਾ ਪਾਠ ਕਰਨਾ। ਠੀਕ ਹੈ ਜੀ, ਹਾਂਜੀ। ਤੇ ਇਹਦੇ ਨਾਲ ਇਹ ਹੋ ਜਾਊਗਾ, ਤੇ ਇੱਕ ਛੱਤ ਤੇ ਕੋਈ ਸਮਾਨ ਨਹੀਂ ਰੱਖਣਾ। ਹਾਂਜੀ, ਇੱਕ ਘਰ ਦੇ ਵਿੱਚ ਜਿੰਨੇ ਵੀ ਉਹਨਾਂ ਦੇ ਬੂਟ ਪਏ ਹੈ, ਹਾਂਜੀ, ਤੁਹਾਡੇ ਫਾਦਰ ਦੇ, ਹਾਂਜੀ, ਉਹ ਸਾਰੇ ਬੂਟ ਜਿੰਨੇ ਵੀ ਹੈਗੇ ਆ, ਹਾਂਜੀ, ਉਹਨਾਂ ਨੂੰ ਸਾਰਿਆਂ ਨੂੰ ਕਿਸੇ ਬੋਰੀ 'ਚ ਪਾ ਕੇ ਕਿਸੇ ਦੇ ਘਰੇ ਰੱਖਿਓ। ਹਾਂਜੀ, ਤੇ ਉਹ ਹਲੇ 2-4 ਮਹੀਨੇ ਲਿਆਣੇ ਨਹੀਂ, ਜਦ ਤੱਕ ਉਹ ਬਾਹਰ ਨਹੀਂ ਆਉਂਦੇ। ਠੀਕ ਹੈ ਜੀ, ਤੇ ਤਕਰੀਬਨ ਜਦੋਂ ਤੁਸੀਂ ਕਰੋਗੇ, ਤੁਹਾਡੀ ਕੋਈ ਨਾ ਕੋਈ ਹੱਲ ਨਿਕਲ ਆਉਣਾ, ਕਿਉਂਕਿ ਅਗਲੇ ਕੇਸ ਦੀ ਵੀ ਜ਼ਮਾਨਤੀ ਹੋਣੀ ਹੈ। ਹਾਂਜੀ, ਇਹ ਤਾਂ ਹੈ ਨਹੀਂ, ਬਾਹਰ ਆ ਜਾਓ। ਹਾਂਜੀ, ਤੇ ਜਦੋਂ ਜ਼ਮਾਨਤ ਹੋ ਜਾਏ ਬੰਦੇ ਦੀ, ਹਾਂਜੀ, ਤੇ ਸਮਝ ਲਓ ਕਿ ਤੁਹਾਡੇ ਸਾਰਿਆਂ ਦੀ ਚਿੰਤਾ ਖਤਮ, ਉਹ ਬੰਦਾ ਆਪਦੀ ਪੈਰਵਾਈ ਆਪ ਕਰ ਲੈਂਦਾ। ਉਸ ਟਾਈਮ ਆਪਾਂ ਨੂੰ ਯਕੀਨ ਹੁੰਦਾ ਕਿ ਆਪਣਾ ਕੇਸ ਜਿਹੜਾ ਹੈ 70%-50% ਨਿਬੜ ਗਿਆ। ਹਾਂਜੀ, ਠੀਕ ਹੈ ਜੀ, ਤੁਸੀਂ ਇੱਕ ਵਾਰੀ ਕਰੋ, ਫਿਰ ਆਪਾਂ ਦੁਬਾਰਾ ਗੱਲ ਕਰਾਂਗੇ। ਬਾਕੀ ਜੇ ਜ਼ਿਆਦਾ ਗੱਲ ਹੈਗੀ ਹੈ ਤੇ ਮੈਂ 10 ਤਰੀਕ ਨੂੰ ਦਿੱਲੀ ਆ ਰਿਹਾ, ਤੁਸੀਂ ਮੈਨੂੰ ਇੱਕ ਵਾਰੀ ਮਿਲ ਲਈਓ। ਠੀਕ ਹੈ, ਜੈ ਸ਼੍ਰੀ ਰਾਮ। ਹੈਲੋ, ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਹਾਂਜੀ ਸਰ ਜੀ, ਮੇਰੀ ਜਨਮ ਡੇਟ ਹੈ 25-5-73 25-5-73 ਹਾਂਜੀ। ਜਨਮ ਦਾ ਟਾਈਮ ਸਰ? ਕੋਈ 8 ਵਜੇ ਤੋਂ 11 ਵਜੇ ਦੇ ਕਰੀਬ। ਦਿਨ ਦਾ ਕਿ ਰਾਤ ਦਾ ਜੀ? ਰਾਤ ਦਾ ਜੀ। ਕੀ ਪੁੱਛਣਾ ਚਾਹੁੰਦੇ ਹੋ? ਮੈਂ ਸਰ ਨੌਕਰੀ ਬਾਰੇ ਪੁੱਛਣਾ ਚਾਹੁੰਦਾ। ਕਿਹੜੀ ਜਗ੍ਹਾ ਤੋਂ ਬੋਲਦੇ ਹੋ ਜੀ? ਬਟਾਲੇ ਤੋਂ ਜੀ। ਹੈਲੋ, ਨੌਕਰੀ ਬਾਰੇ ਪੁੱਛਣਾ ਚਾਹੁੰਦੇ ਹੋ? ਹਾਂਜੀ। ਹੁਣ ਕੀ ਕਰਦੇ ਹੋ? ਹੁਣ ਤਾਂ ਦੁਕਾਨ ਕਰਦੇ ਜੀ। ਅੱਛਾ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਵੀਰ ਜੀ,
ਕੋਈ ਸੁੱਖ ਨਾ ਨਹੀਂ ਸੁੱਖ ਨਹੀਂ ਹਾਂਜੀ ਇੱਕ ਕਿਸੇ ਨਾਲ ਬਹਿਸ ਨਾ ਨਹੀਂ ਹੋ ਹਾਂਜੀ ਸਵੇਰੇ ਬੁਰਸ਼ ਕਰਨ ਤੋਂ ਬਾਅਦ ਮੂੰਹ ਨੂੰ ਮਿੱਠਾ ਲਗਾਉਣਾ ਹਾਂਜੀ ਕੋਈ ਗੱਲ ਹੈ ਉਹ ਸਿੱਧੀ ਸੋਚਣੀ ਹੈ ਪੁੱਠਾ ਦਿਮਾਗ ਨਹੀਂ ਚਲਾਉਣਾ ਹਾਂਜੀ ਤੇ ਹਲੇ ਪੈਸਾ ਨਹੀਂ ਖਰਚਣਾ ਕਿਸੇ ਕਾਰੋਬਾਰ ਵਾਸਤੇ ਹਾਂਜੀ ਵੀ ਆਪਾਂ ਜ਼ਿਆਦਾ ਖਰਚ ਦਈਏ ਪੈਸੇ ਇੱਕ ਪੈਸੇ ਕਿਸੇ ਨੂੰ ਉਧਾਰ ਨਹੀਂ ਦੇਣੇ ਕੋਈ ਕਹਿੰਦੇ ਮੈਂ ਨੌਕਰੀ ਲਵਾ ਦੂੰਗਾ ਫਲਾਨਾ ਕਰ ਦੂੰਗਾ ਹਾਂਜੀ ਕੋਈ ਕਿਸੇ ਨੂੰ ਪੈਸੇ ਨਹੀਂ ਦੇਣੇ ਹਾਂਜੀ ਤੇ ਜੋ ਮਿਲਦਾ ਕਰੀ ਜਾਓ ਮਿਹਨਤ ਕਰੋ ਹਾਂਜੀ ਲਾਰ ਮਾਲ ਜੇਬ ਚ ਰੱਖਣਾ ਪਿੱਪਲ ਤੇ ਜਲ ਚੜਾਉਣਾ ਕਦੇ ਕਦੇ ਘਰ ਚ ਗਾਂ ਦੇ ਦੁੱਧ ਦਾ ਛਿੱਟਾ ਦੇਣਾ ਹਾਂਜੀ ਤੇ ਇਹੀ ਕੰਮ ਕਰੀ ਜਾਓ ਚੱਲ ਜਾਊਗਾ ਤੇ ਕਿਸੇ ਪਾਸੇ ਪੈਸਾ ਨਾਲ ਖਰਾਬ ਕਰੀਓ 2019 ਤੱਕ ਜੈ ਸ਼੍ਰੀ ਰਾਮ ਮੈਂ ਇਹ ਦੱਸਣਾ ਚਾਹੁੰਦਾ ਜਿੰਨੇ ਭੈਣ ਭਰਾ ਸਾਡਾ ਪ੍ਰੋਗਰਾਮ ਦੇਖ ਰਹੇ ਹੈ ਦਿੱਲੀ ਮਿਲਣ ਦਾ ਸਮਾਂ ਤੁਹਾਨੂੰ ਦੱਸਿਆ 10 ਤਰੀਕ ਨੂੰ ਹੈ ਉਸ ਤੋਂ ਬਾਅਦ ਸਾਡਾ ਜਿਹੜਾ ਹੈ 15 ਦਿਨ ਅਸੀਂ ਲੁਧਿਆਣੇ ਵਿੱਚ ਨਹੀਂ ਮਿਲਣਾ ਅਮਰੀਕਾ ਅਤੇ ਕੈਨੇਡਾ ਦੇ ਵਿੱਚ ਅਸੀਂ ਹੈਗੇ ਹਾਂ ਜਿਨ੍ਹਾਂ ਨੇ ਉੱਥੇ ਦੀ ਅਪਾਇੰਟਮੈਂਟ ਬੁੱਕ ਕਰਾਉਣੀ ਹੈ ਕੁਝ ਬੰਦੇ ਸਾਡੇ ਨਾਲ ਸੰਪਰਕ ਕਰ ਸਕਦੇ ਹੈ ਉੱਥੇ ਵੀ ਅਸੀਂ ਮਿਲ ਸਕਦੇ ਹਾਂ ਅੱਜ ਸਾਡਾ ਸਮਾਂ ਸਮਾਪਤ ਹੋ ਚੱਲਿਆ ਕੱਲ੍ਹ ਐਸੇ ਚੈਨਲ 'ਤੇ ਫਿਰ ਮਿਲਾਂਗੇ ਅੱਜ ਸਾਨੂੰ ਦਿਓ ਇਜਾਜ਼ਤ ਜੈ ਸ਼੍ਰੀ ਰਾਮ